एक बार फिर स्वागत है जी साढ़े सारे दर्शकों का। ਅਸੀਂ ਇਸ ਵੇਲੇ ਲੀਗਲ ਕੰਸਲਟੇਸ਼ਨ ਵਿਦ ਸਿੰਘ ਲਾਅ ਗਰੁੱਪ ਦੇ ਅਗਲੇ ਐਪੀਸੋਡ ਦੇ ਵਿੱਚ ਮੌਜੂਦ ਹਾਂ ਔਰ ਅੱਜ ਜਿਹੜੀ ਅਸੀਂ ਗੱਲ ਕਰਨੀ ਹੈ ਸਾਡੇ ਨਾਲ ਰਾਣਾ ਸਿੰਘ ਅਟਾਰਨੀ ਔਰ ਰਾਜ ਸਿੰਘ ਅਟਾਰਨੀ ਇੱਕ ਵਾਰ ਫਿਰ ਮੌਜੂਦ ਨੇ। ਜਿਹੜੀ ਗੱਲ ਅਸੀਂ ਅੱਜ ਕਰਨੀ ਹੈ ਉਹ ਹੈ ਵਾਵਾ ਲਾਅ ਦੇ ਉੱਤੇ, ਵਾਇਲੈਂਸ ਅਗੇਂਸਟ ਵੂਮਨ ਐਂਡ ਐਕਟ। ਓਕੇ ਦੈਟਸ ਐਕਟ ਰਾਈਟ। ਸੋ ਮੇਰੀਆਂ ਗਲਤੀਆਂ ਵੀ ਨਾਲ ਠੀਕ ਹੁੰਦੀਆਂ ਰਹਿਣ। ਪਹਿਲੀ ਗੱਲ ਤਾਂ ਇਹ ਕਿ ਇਸ ਐਕਟ ਦੀ ਡੈਫੀਨੇਸ਼ਨ ਕੀ ਹੈ? Basically, the act Congress ने pass किया था, it's a federal law that was passed some time ago. Other than all, तुसी spouse है गया, whether male or female, generally females वास्ते है गया that you were in a abusive relationship च है गया. All petitioner वास्ते जो भी abused spouse है गया, one of the options है गया to get some kind of status because of one of the abuse ਦੇ ਨਾਲ। So मान लो ਇਹਦੀ ਉਦਾਹਰਣ ਇਹ ਆ ਵੀ ਤੁਸੀਂ ਇੰਡੀਆ ਤੋਂ ਵਿਆਹ ਕਰਾ ਕੇ ਆਏ ਹੋ, ਤੁਹਾਡਾ ਹਾਲੇ ਇੱਥੇ ਕੋਈ ਸਟੇਟਸ ਨਹੀਂ ਬਣਿਆ ਪਰ ਤੁਹਾਡੇ ਹਸਬੈਂਡ ਨੇ ਤੁਹਾਨੂੰ ਮਾਰਿਆ ਕੁੱਟਿਆ ਜਾਂ ਪੈਸੇ ਮੰਗੇ ਨੇ ਜਾਂ ਟਾਰਚਰ ਕੀਤਾ ਜਾਂ ਘਰ 'ਚ ਬੰਦ ਕੀਤਾ ਆ। ਹਾਂ 100% ਐਗਜ਼ੈਕਟਲੀ ਉਹੀ ਹੈਗਾ। ਤੁਸੀਂ ਰਿਲੇਸ਼ਨ 'ਚ ਸਫੋਕੇਟ ਹੋ ਰਹੇ ਹੋ। ਐਗਜ਼ੈਕਟਲੀ ਉਹੀ ਆਪਸ਼ਨਸ ਹੈਗੇ। ਉਹ ਬੰਦੇ ਦੇ ਵਾਸਤੇ ਆਪਸ਼ਨਸ ਆਈ ਹੈਗੇ। ਦ ਵਾਇਲੈਂਸ ਅਗੇਂਸਟ ਵੂਮਨਸ ਐਕਟ ਇਜ਼ ਮੇਡ ਫॉर people just like that. So ਇਹ ਨਹੀਂ ਹੈ ਕਿ ਤੁਹਾਨੂੰ ਉਹਨਾਂ ਦੇ ਡਿਪੈਂਡੈਂਟ ਹੀ ਰਹਿਣਾ ਪਏਗਾ, ਕੁੱਟ ਖਾਈ ਜੋ ਪਤਾ ਨਹੀਂ ਕਦੋਂ ਸਿਟੀਜ਼ਨ ਬਣੋਗੇ। ਨਹੀਂ 100% ਐਕਟ ਹੈਗੇ ਕਿਸੇ ਕਹਿੰਦੇ ਸੈਲਫ ਪਟੀਸ਼ਨਿੰਗ ਐਕਟ ਹੈਗੀ ਆ। ਸੋ ਉਹਨਾਂ ਦੀ ਮਦਦ ਕੁਝ ਨਹੀਂ ਚਾਹੀਦਾ, ਤੁਸੀਂ ਆਪਣੇ ਆਪ ਕਰ ਸਕਦੇ ਆ by your own without knowledge or information of ਤੁਹਾਡੇ ਸਪਾਊਸ ਜੋ ਤੁਹਾਡੇ ਅਬਿਊਜ਼ਰ ਹੈਗੇ ਆ। ਓਕੇ ਅਗਲਾ ਸਵਾਲ ਮੇਰਾ ਹੋ ਸਕਦਾ ਡਮ ਕੁਐਸਚਨ ਲੱਗੇ ਤੁਹਾਨੂੰ ਪਰ ਆਈ ਵਾਂਟ ਟੂ ਆਸਕ। ਇੱਕ ਜਿਹੜੀ ਲਾਅ ਦੀ ਇੰਟਰਪ੍ਰੀਟੇਸ਼ਨ ਦੀ ਗੱਲ ਅਸੀਂ ਪਿਛਲੇ ਐਪੀਸੋਡ 'ਚ ਕੀਤੀ ਸੀ ਔਰ ਖਬਰਾਂ 'ਚ ਬਹੁਤ ਚੱਲੀ ਹੈ ਕਿ ਡੋਮੈਸਟਿਕ ਵਾਇਲੈਂਸ ਜਿਹੜੀ ਹੈ ਉਹ ਸਿਟੀਜ਼ਨ ਬਣਨ ਦੇ ਵਾਸਤੇ ਗਰਾਊਂਡ ਨਹੀਂ ਬਣ ਸਕਦੀ। ਉਹਦੇ 'ਚ ਔਰ ਵਾਵਾ ਦੇ ਵਿੱਚ ਹੁਣ ਕੀ ਫਰਕ ਆ ਜਾਂਦਾ ਹੈ? ਹਾਂਜੀ ਸੋ ਦੂਸਰੀ ਐਕਟ ਤੁਸੀਂ ਕਹਿ ਰਹੇ ਸੀਗੇ ਇਜ਼ ਫॉर ਅਸਾਈਲਮ ਰਾਈਟ। ਹੁਣ ਤੁਸੀਂ ਅਸਾਈਲਮ ਤੇ ਕਰ ਰਹੇ ਆ ਪਟੀਸ਼ਨ ਜੇ ਤੁਸੀਂ ਅਬਿਊਜ਼ ਇੰਡੀਆ 'ਚ ਹੋਇਆ ਐਂਡ ਤੁਸੀਂ ਇੱਥੇ ਆ ਰਹੇ ਤੁਸੀਂ ਕਹਿ ਨਹੀਂ ਸਕਦੇ ਮੇਰੇ ਬਿਕਾਜ਼ ਆਫ ਮਾਈ ਅਬਿਊਜ਼ ਇਨ ਇੰਡੀਆ ਮੈਨੂੰ ਇੱਥੇ ਸਟੇਟਸ ਚਾਹੀਦੀ ਆ। ਦੈਟਸ ਵੈਰੀ ਡਿਫਰੈਂਟ ਫਰਮ ਵਾਵਾ ਪਟੀਸ਼ਨ। Okay. ਉਹਦੇ ਨਾਲ ਵੀ it's not just for women, ਉਹਦੇ ਨਾਲ it also applies to children. So ਬਹੁਤ ਸਾਰੇ ਬੱਚੇ ਵੀ ਆ ਰਹੇ ਆ ਕਹਿ ਰਹੇ ਮੇਰੀ ਮੰਮੀ ਡੈਡੀ used to ਮਾਰਦੇ ਸੀਗੇ so now ਮੈਂ ਅਮਰੀਕਾ ਆ ਗਿਆ applying for asylum. So ਉਹਦੇ ਨਾਲ ਵੀ you cannot apply for asylum but they can still ਜੇ ਤੁਸੀਂ if you here in the US if you're a child that ਤੁਸੀਂ of the parents US citizens ਹੈਗੇ then you can apply for U visa as well. I'm sorry VAWA ਉਹਦੇ ਵਾਸਤੇ ਵੀ ਅਪਲਾਈ ਕਰ ਸਕਦੇ ਆ। ਸੋ ਸੈਲਫ ਪਟੀਸ਼ਨ ਦੋਨਾਂ ਕੇਸਿਸ ਦੇ ਵਿੱਚ ਹੈ ਪਰ ਜਿਹੜੀ ਦੇ ਉੱਤੇ ਪਾਬੰਦੀ ਲੱਗੀ ਹੈ ਉਹ ਹੈ ਆਪਣੇ ਮੁਲਕ 'ਚ ਵਾਇਲੈਂਸ ਦਾ ਸ਼ਿਕਾਰ ਹੋ ਕੇ ਇੱਥੇ ਆ ਕੇ ਸਿਟੀਜ਼ਨਸ਼ਿਪ ਮੰਗਣਾ ਜਾਂ ਅਸਾਈਲਮ ਮੰਗਣਾ ਉਹ ਨਹੀਂ ਹੋ ਸਕਦਾ। ਪਰ ਇਸ ਮੁਲਕ ਦੇ ਵਿੱਚ ਤੁਸੀਂ ਹੈਗੇ ਹੋ ਬੇਸ਼ੱਕ ਤੁਸੀਂ ਬੱਚੇ ਹੋ ਤੁਹਾਡੇ ਮਾਂ-ਬਾਪ ਨੇ ਤੁਹਾਡੇ ਤੇ ਤਸ਼ੱਦਦ ਕੀਤਾ ਜਾਂ ਤੁਸੀਂ ਵਾਈਫ ਹੋ ਤੁਹਾਡੇ ਹਸਬੈਂਡ ਨੇ ਜਾਂ ਸਹੁਰਿਆਂ ਨੇ ਤੁਹਾਡੇ ਤਸ਼ੱਦਦ ਕੀਤਾ ਹੈ ਤਾਂ ਤੁਹਾਨੂੰ ਸਿਟੀਜ਼ਨਸ਼ਿਪ ਮਿਲੇਗੀ। ਹਾਂਜੀ ਤੇ ਰਸਤਾ ਹੈਗਾ is you originally get green card green card ਦੇ ਬਾਅਦ ਤੁਹਾਡੀ ਸਿਟੀਜ਼ਨਸ਼ਿਪ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਆ। ਤੁਸੀਂ ਕਹਿ ਰਹੇ ਸੀ it applies to spouses your kids and ਤੁਹਾਡੇ parents ਵੀ ਇੱਥੇ ਆ ਗਿਆ ਜੋ ਉਹ ਵੀ abuse ਹੋ ਰਿਹਾ through your abuser spouse. So it's all women and children. Yes, men as well. ਹਾਂਜੀ ਓਕੇ ਚਾਹੇ ਉਹਦਾ ਨਾਮ ਵਾਵਾ ਹੈ it's men as well. Yes. Alright, so ਇਹ ਗੱਲ ਆਪਾਂ ਚੇਤਾ ਕਰ ਲਈਏ ਇੱਕ ਵਾਰ ਫਿਰ ਦੱਸ ਦਈਏ ਸਪੈਸ਼ਲੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਲੱਗਦਾ ਆ ਕਿ ਤੁਸੀਂ ਹੁਣ ਰਿਲੇਸ਼ਨ ਦੇ ਵਿੱਚ ਹੈਗੇ ਹੋ ਜਦ ਤਾਈਂ ਉਹਨਾਂ ਨੇ ਤੁਹਾਡੇ ਡਾਕੂਮੈਂਟ ਨਹੀਂ ਬਣਵਾਏ ਤਦ ਤਾਈਂ ਤੁਸੀਂ ਜੋ ਵੀ ਹੁੰਦਾ ਉਹ ਸਫਰ ਕਰਨਾ ਹੈ ਖੋੜਾ ਘੁੱਟ ਭਰ ਕੇ। ਇਹ ਨਹੀਂ ਹੈ ਅਮਰੀਕੀ ਕਾਨੂੰਨ ਤੁਹਾਨੂੰ ਅਲਾਓ ਕਰਦਾ ਆ ਤੁਸੀਂ ਆਪਣੇ ਸਬੂਤ ਇਕੱਠੇ ਕਰੋ ਉਹਦੇ ਵੱਲ ਅਸੀਂ ਜਾਣਾ ਹੈ ਕਿਹੜੇ ਸਬੂਤ ਹੋ ਸਕਦੇ ਨੇ ਤੇ ਤੁਸੀਂ ਸੈਲਫ ਪਟੀਸ਼ਨ ਕਰ ਸਕਦੇ ਹੋ ਆਪਣੇ ਆਪ ਨੂੰ ਇੱਥੇ ਜਿਹੜਾ ਆ ਵੀਜ਼ਾ ਦਿਵਾਉਣ ਦੇ ਵਾਸਤੇ ਗ੍ਰੀਨ ਕਾਰਡ ਦਿਵਾਉਣ ਦੇ ਵਾਸਤੇ। ਤੁਸੀਂ ਕਿਹਾ ਹੈ ਕਿ ਉਹਦੇ ਸਪਾਊਸਸ ਵੀ ਇਨਕਲੂਡਡ ਨੇ ਬੱਚੇ ਵੀ। ਬੱਚੇ ਦੀ ਉਮਰ ਕਿੰਨੀ ਹੋਣੀ ਚਾਹੀਦੀ ਆ? ਅੰਡਰ 21 ਜਨਰਲੀ ਅਸੀਂ ਕਹਿੰਦੇ ਐਜ਼ ਅ ਚਾਈਲਡ ਕੰਸੀਡਰਡ ਜਿਹੜਾ ਉਹ ਬੱਚਿਆਂ 'ਚ ਗਿਣਿਆ ਜਾਏਗਾ। ਹਾਂਜੀ ਐਗਜ਼ੈਕਟਲੀ। ਆਲਰਾਈਟ ਤੇ ਕਿਸੇ ਦੇ ਮਾਂ-ਬਾਪ ਜਿਹੜੇ ਉਹ ਵੀ ਇਸ ਪਟੀਸ਼ਨ ਕਰ ਸਕਦੇ ਖੁਦ ਨੂੰ? ਹਾਂਜੀ ਸੋ ਜੇ ਤੁਸੀਂ ਰਿਲੇਸ਼ਨਸ਼ਿਪ ਹੈਗੇ ਆ ਜੋ ਵੀ ਤੁਹਾਡੇ ਅਬਿਊਜ਼ਰ ਹੈਗਾ ਤੁਹਾਡਾ ਹਸਬੈਂਡ ਔਰ your children's spouse whether male or female ਹੈਗਾ ਤੁਹਾਨੂੰ ਵੀ ਮਾਰਿਆ ਤੁਹਾਡੇ ਬੱਚੇ ਨੂੰ ਵੀ ਮਾਰਿਆ for ਤੁਹਾਡੀ ਬੇਟ ਅੱਜ ਬੱਚੇ ਨੂੰ ਵੀ ਮਾਰਿਆ ਸਾਰਾ ਕੁਝ and the parents are also abused parents ਵੀ ਪਟੀਸ਼ਨ ਕਰ ਸਕਦੇ ਆ for that. ਸੋ ਮਾਂ-ਬਾਪ ਆਪਣੀ ਕੁੜੀ ਵਾਸਤੇ ਖੁਦ ਵੀ ਕਰ ਸਕਦੇ ਆ। ਹਾਂਜੀ ਐਗਜ਼ੈਕਟਲੀ। ਜਾਂ ਆਪਣੇ ਮੁੰਡੇ ਵਾਸਤੇ ਜਾਂ ਆਪਣੇ ਬੱਚਿਆਂ ਦੋਤਿਆਂ ਪੋਤਿਆਂ ਦੇ ਵਾਸਤੇ ਨਾਲ ਆਪਣੇ। ਹਾਂਜੀ ਆਲਰਾਈਟ ਤੇ ਜੇ ਅਬਿਊਸਿਵ ਖੁਦ ਉਹਨਾਂ ਦਾ ਆਪਣਾ ਸਕਾ ਪੋਤਿਆ ਸਕੀ ਧੀ ਹੈ same thing petition is for anybody that's abusing you. Doesn't matter sort of your relationship kedi ਹੈਗੀ ਆ but sort of even if your own child is abusing you and sort of ਕੋਈ status ਨਹੀਂ ਹੈਗੀ sort of ਰਸਤਾ ਹੈਗਾ ਇਹਦੇ ਨਾਲ ਤੁਸੀਂ sort of status ਬਣ ਸਕਦੀ ਆ। ਸੋ ਇਸ ਗੱਲ ਦਾ ਧਿਆਨ ਰੱਖਿਆ ਜਾਏ ਕਿ ਤੁਹਾਡਾ ਆਪਣਾ ਰਿਲੇਸ਼ਨ ਉਸ ਦੇ ਨਾਲ ਕੀ ਹੈ। ਫੈਮਿਲੀ ਰਿਲੇਸ਼ਨ ਹੋਣਾ ਜ਼ਰੂਰੀ ਹੈ ਪਰ ਇਹ ਨਹੀਂ ਹੈ ਕਿ ਤੁਹਾਡਾ ਸਕਾ ਪੋਤਾ ਜਾਂ ਤੁਹਾਡੀ ਨੂੰਹ ਜਾਂ ਤੁਹਾਡਾ ਜਵਾਈ ਹੈ। ਦੈਟਸ ਇੰਪੋਰਟੈਂਟ। ਓਕੇ
ਤੇ ਜੇ ਕੋਈ ਸਪਾਊਸ ਹੈ ਮੰਨ ਲਓ ਹਸਬੈਂਡ ਜਾਂ ਵਾਈਫ ਉਹਨੇ ਪਟੀਸ਼ਨ ਕਰਨਾ ਹੈ ਤਾਂ ਉਹਦੇ ਵਾਸਤੇ ਕੀ ਕੀ ਜ਼ਰੂਰੀ ਹੈ? Basic requirements ਹੈਗੇ ਦੇ ਵਾਸਤੇ the main one is you have to be married. You have to be married to a US citizen. Main requirement all you ਹੈਗੀ is married to a US ਸੋ citizen. ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਦੋਨੋਂ ਚੱਲਦੇ ਆ? Generally, it's always citizen, but nowadays permanent resident can the green card holder is bas sakdi hai, but generally it's for citizens bas only. That's the main requirement. All the badges, ਹੋਰ ਕੋਈ requirements, basically requirements नहीं हैगे, but supporting evidence ਕਹਿੰਦੇ ਆ ਅਸੀਂ. Main evidence requirement ਹੈਗੀ is just you have to be married to a US citizen or spouse. And everything after that is kasi ਕਹਿੰਦੇ supporting documents ਅਸੀਂ ਕਹਿੰਦੇ ਆ. proof ਚਾਹੀਦਾ, proof ਚਾਹੀਦਾ, ਸਬੂਤ ਚਾਹੀਦਾ, ਛੋਟੇ abuse ਹੋ ਰਿਹਾ ਹੈ, ਕਿਵੇਂ ਹੋ ਰਿਹਾ, ਕਿਦੋਂ ਹੋ ਰਿਹਾ. ਕਿੱਦਾਂ ਦੇ ਪ੍ਰੂਫ ਹੋ ਸਕਦੇ ਨੇ? ਤੁਸੀਂ ਆਪਣੇ ਸੱਟਾਂ ਵੱਜੀਆਂ ਦੀਆਂ ਫੋਟੋਆਂ ਖਿੱਚ ਲੀਆਂ, ਉਹਦੇ ਨਾਲ ਸਰ ਜਾਂਦਾ ਹੈ ਜਾਂ ਡਾਕਟਰ ਦੀ ਰਿਪੋਰਟ ਚਾਹੀਦੀ ਹੈ? ਉਹ ਵੀ ਚੱਲ ਸਕਦੇ ਆ, but generally ਅਸੀਂ ਮੰਗਦੇ ਆ is photos ਬਹੁਤ ਵਧੀਆ ਹੁੰਦੀ ਹੈ to show so evidence of physical abuse. ਉਹਦੇ ਨਾਲ ਤੁਸੀਂ show ਕਰਦੇ ਮੇਰੇ physically abuse ਹੋ ਰਿਹਾ. ਉਹਦੇ ਨਾਲ ਵੀ ਹੈਗੇ is police reports, right? ਜੇ ਤੁਸੀਂ domestic violence situation ਹੈਗੇ ਆ, ਤੁਸੀਂ police ਨੂੰ call ਕਰਦੇ ਆ, police is gonna come and file a report. ਉਹਦੇ report ਨਾਲ ਤੁਸੀਂ use ਕਰ ਸਕਦੇ ਆ to show that you were in the situation and being abused. ਉਹਦੇ ਨਾਲ ਵੀ ਹੁੰਦਾ is restraining order ਅਸੀਂ ਕਹਿੰਦੇ ਆ. Restraining order is through the court. ਤੁਸੀਂ court domestic violence ਨਾਲ ਤੁਸੀਂ ਕੋਰਟ ਵੀ ਗਏ ਸੀਗੇ, ਕੋਰਟ ਦੇ ਉੱਪਰ ਅਸੀਂ ਕਹਿ ਰਹੇ ਸੀਗੇ ਮੈਂ ਵਿਕਟਮ ਹੈਗਾ, I need a restraining order. Restraining order ਹੁੰਦਾ is basically government ਕਹਿ ਰਹੀ ਹੈ ਤੁਸੀਂ ਜੋ ਵੀ ਬੰਦਾ ਤੁਹਾਨੂੰ ਮਾਰਿਆ ਤੁਹਾਡੇ ਨਾਲ ਨੇੜੇ ਨਹੀਂ ਆ ਸਕਦਾ with certain feet and ਕੁਝ ਇੱਕ ਦਾਇਰਾ ਫਿਕਸ ਹੈ ਕਿ ਉਹਦੇ ਨੇੜੇ ਨਹੀਂ ਆ ਸਕਦਾ, ਕੋਈ ਕੰਟੈਕਟ ਨਹੀਂ ਕਰ ਸਕਦੇ. ਹਾਂਜੀ, no ਸੋ contact. ਰਿਸਟ੍ਰੇਨਿੰਗ ਆਰਡਰ ਦੇ ਅੰਡਰ ਹਾਂਜੀ, ਉਹਦੇ ਨਾਲ ਤੁਸੀਂ ਯੂਜ਼ ਕਰ ਸਕਦੇ ਆ. ਉਹਦੇ ਬਾਅਦ 'ਚ ਜੋ ਵੀ ਐਵੀਡੈਂਸ ਹੈਗੀ ਹੈ ਤੁਸੀਂ ਐਫੀਡੇਵਿਟਸ ਮੰਗ ਸਕਦੇ ਆ ਫੈਮਿਲੀ ਮੈਂਬਰਸ ਤੋਂ, ਤੁਸੀਂ ਨੌਲੇਜ ਹੈਗੀ ਤੁਹਾਡੇ ਅਬਿਊਸ ਦੇ ਨਾਲ. ਮੈਡੀਕਲ ਰਿਕਾਰਡਸ, ਤੁਸੀਂ ਹਸਪੀਟਲ ਗਏ ਸੀਗੇ ਅਬਿਊਸ ਦੇ ਨਾਲ, ਰਾਈਟ? ਯੂ ਕੈਨ ਗੋ ਟੂ ਅ ਹਸਪੀਟਲ ਐਂਡ ਗੈਟ देयर records and saying ਇਸ ਬੰਦਾ ਇੱਥੇ ਡੇਟ ਤੇ ਆਇਆ ਸੀਗਾ, he had very bad marks or he's very severely injured. ਉਹ ਵੀ ਹੈਗੇ. And ਦੂਸਰੀ ਆਪਸ਼ਨ ਵੀ ਹੈਗੇ ਜੇ ਤੁਸੀਂ physically harm ਨਹੀਂ ਹੋਏ, you can also use a psychologist and get a review and documents from mental health specialist. ਤੁਹਾਨੂੰ ਮੈਂਟਲੀ ਜਿਹੜਾ ਪ੍ਰੈਸ਼ਰ 'ਚ ਰੱਖਿਆ ਗਿਆ ਜਾਂ ਤੁਸੀਂ ਡਿਪਰੈਸ ਹੋਏ ਹੋ ਤਾਂ ਉਹਨਾਂ ਚੀਜ਼ਾਂ ਦੇ ਉੱਤੇ ਵੀ ਤੁਸੀਂ ਪਟੀਸ਼ਨ ਕਰ ਸਕਦੇ ਹੋ. ਹਾਂਜੀ, as long as ਤੁਸੀਂ ਸ਼ੋਅ ਕਰ ਸਕਦੇ ਆ ਤੁਸੀਂ ਵਿਕਟਮ ਹੈਗੇ ਆ ਕਿ ਤੁਸੀਂ ਪਰੇਸ਼ਾਨ ਰਹਿ ਰਹੇ ਹੋ ਉਸ ਸ਼ਖਸੀਅਤ ਦੇ ਕਰਕੇ, ਔਰ ਉਹ ਪਰੇਸ਼ਾਨੀ ਮਾੜੀ ਮੋਟੀ ਨਹੀਂ ਪਰ ਡਿਪਰੈਸ਼ਨ ਦੇ ਨੇੜੇ ਜਾ ਰਹੀ ਹੈ, ਤਾਂ ਤੁਸੀਂ ਉੱਤੇ ਪਟੀਸ਼ਨ ਕਰ ਸਕਦੇ ਹੋ. ਜਿਹੜਾ ਪਟੀਸ਼ਨਰ ਹੈ ਉਹਦਾ ਖੁਦ ਦਾ ਕੈਰੈਕਟਰ ਕਿੰਨਾ ਮਾਇਨੇ ਰੱਖਦਾ ਆ? Character on the it should be good. Same thing as generally jo bhi petition hai gaya US government te hai gaya, always good moral character, right? Thodi convictions nahi honi chahiye, thodi convictions bhi hai gaya thodi dusra problems ho jata ban sakdi hai as far as you can place yourself in removal proceedings. So always good to show good moral character. So ਇਸ ਗਲਤਫਹਿਮੀ 'ਚ ਨਾ ਰਹਿ ਲਿਓ ਕਿ ਤੁਸੀਂ ਬਲੈਕਮੇਲ ਕਰ ਸਕਦੇ ਹੋ ਕਿਸੇ US ਸਿਟੀਜ਼ਨ ਨੂੰ ਇਹਦੇ ਆਸਰੇ ਕਿ ਨਾ ਜੀ ਇਹ ਤਾਂ ਮੈਨੂੰ ਕੁੱਟਦਾ ਹੈ, ਮੈਂ 4 ਸੱਟਾਂ ਦਿਖਾ ਲਵਾਂ. ਤੁਹਾਡਾ ਆਪਣਾ ਕਿਰਦਾਰ ਵੀ ਜੱਜ ਕੀਤਾ ਜਾਏਗਾ. ਹਾਂਜੀ, 100%. ਤੁਸੀਂ ਐਕਚੁਅਲੀ ਅਬਿਊਜ਼ ਹੋਏ ਹੋਣੇ ਚਾਹੀਦੇ ਹੋ, ਤੁਸੀਂ ਐਕਚੁਅਲੀ ਵਿਕਟਮ ਹੋਣੇ ਚਾਹੀਦੇ ਹੋ. ਆਲਰਾਈਟ. ਤੇ ਇਹਦੇ ਨਾਲ ਜਿਹੜੀ ਇੱਕ ਚੀਜ਼ ਮੈਂ ਜਾਣਨਾ ਚਾਹੁੰਦਾ ਸੀਗਾ ਕਿ ਸਾਡਾ ਜਿਹੜਾ ਸੋਸ਼ਲ ਢਾਂਚਾ ਸਪੈਸ਼ਲੀ ਪੰਜਾਬੀਆਂ ਦਾ, ਸਾਡੇ ਪੰਚਾਇਤੀ ਅੰਦਾਜ਼ ਹੈਗਾ ਇੱਕ ਅਸੀਂ ਕਮਿਊਨਿਟੀ ਦੇ ਵਿੱਚ ਰਹਿ ਕੇ ਸੁਲਾਹ ਕਰਾ ਦਿੰਦੇ ਆ, ਤਾਂ ਉਹ ਕਿਆ ਫਿਰ ਐਸੇ ਪਟੀਸ਼ਨਰ ਦੇ ਅਗੇਂਸਟ ਚਲੀ ਜਾਏਗਾ? ਉਲਟਾ ਮੰਨ ਲਓ ਕਿਸੇ ਨੇ ਸ਼ਿਕਾਇਤ ਕੀਤੀ ਹੈ ਜੀ ਮੇਰਾ ਹਸਬੈਂਡ ਨੂੰ ਕੁੱਟਦਾ ਆ, ਗੁਰਦੁਆਰੇ ਬਹਿ ਕੇ ਉਹਨੂੰ ਸਮਝਾ ਦਿੱਤਾ ਗਿਆ, ਗੱਲ ਮੁੱਕ ਗਈ ਉੱਥੇ, ਤਾਂ ਉਹਦੇ ਕੋਲ ਕੋਈ ਸਬੂਤ ਨਹੀਂ ਹੈ ਹੁਣ. ਉਹਦੇ ਵਾਸਤੇ that's why petition ਇਹਨੇ ਬੰਦੇ ਵਾਸਤੇ ਬਣਾਇਆ ਹੈਗਾ. ਕੋਈ petition ਦੇ ਨਾਲ ਗਵਰਨਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ is to keep everything confidential. ਕਿਸੇ ਨੂੰ ਨਹੀਂ ਦੱਸਣਾ ਤੁਹਾਡੇ ਕੇਸ ਦੇ ਬਾਰੇ ਕੀ ਕੁਝ ਹੋ ਰਿਹਾ ਔਰ ਤੁਸੀਂ ਕੇਸ ਫਾਈਲ ਵੀ ਕਰ ਰਹੇ ਹੋ. ਗਵਰਨਮੈਂਟ ਦੀ ਜੌਬ ਹੈਗੀ is not to tell anybody. So it's ਜੇ ਤੁਸੀਂ ਡਿਸਕਸ਼ਨ ਹੋਏ ਗੁਰਦੁਆਰੇ 'ਚ ਜੋ ਵੀ ਹੈਗਾ, ਤੁਸੀਂ ਮਿਊਚੁਅਲ ਅੰਡਰਸਟੈਂਡਿੰਗ ਹੋਈ ਮੈਂ ਕਰੂੰਗਾ ਨਹੀਂ ਕੋਈ ਹੋਇਆ, ਪਰ ਹਾਲੇ ਵੀ ਹੋ ਰਿਹਾ, you can still apply because the requirement ਹੈਗੀ ਹੈ, ਕਿਸੇ ਨੂੰ ਦੱਸਣਾ ਨਹੀਂ ਪੈਣਾ. And government ਹੈਗੀ ਆ, ਕੋਈ ਸਬੂਤ ਨਹੀਂ ਪੁੱਛेंगे ਜੋ ਅਬਿਊਜ਼ਰ ਦੇ ਨਾਲ, ਜੋ they're not going to contact the abuser because ਉਹਨਾਂ ਦੀ ਕੰਸਰਨ ਹੈਗੀ ਆ ਜੇ ਤੁਸੀਂ ਅਬਿਊਜ਼ਰ ਨੂੰ ਕੰਟੈਕਟ ਕਰਦੇ ਆ then that can cause more problems. Right. ਸੋ ਉਹਦੇ ਕੇਸ ਦੇ ਵਿੱਚ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ. ਜੇ ਤੁਹਾਡੀ ਸੁਲਾਹ ਹੋਈ ਹੈ ਉਸ ਤੋਂ ਬਾਅਦ ਕੁੱਟਮਾਰ ਹੋ ਰਹੀ ਹੈ ਤਾਂ ਤੁਹਾਡੇ ਬਾਰੇ ਪਤਾ ਲੱਗ ਜਾਏਗਾ ਤੁਸੀਂ ਪਟੀਸ਼ਨ ਕੀਤੀ ਹੈ. ਹਾਂਜੀ ਹਾਂਜੀ. ਓਕੇ, ਸੋ ਉਹ ਡਰ ਜਿਹੜਾ ਇਹ ਖਤਮ ਕਰਨ ਦੀ ਗੱਲ ਹੈ. ਤੇ ਜੇ ਬੱਚਾ ਆ ਉਹਦੇ ਵਿੱਚ ਕੁਝ ਚੇਂਜਸ ਆਉਂਦੇ ਨੇ ਪਟੀਸ਼ਨ ਕਰਨ ਦੇ ਢੰਗ ਦੇ ਵਿੱਚ? No, ਕੋਈ change ਨਹੀਂ ਹੈਗੇ. Requirements the same ਹੀ ਹੈਗੇ. Self petition ਵੀ ਬੱਚੇ ਵੀ self petition ਕਰ ਸਕਦੇ ਆ, meaning without the knowledge of abuser, right? So ਆਪਣੇ ਆਪ under 21 ਮਾਂ-ਬਾਪ ਨੂੰ ਜਾਂ ਜਿਹੜਾ ਵੀ ਰਿਸ਼ਤੇਦਾਰ ਹਾਂਜੀ ਉਹਨੂੰ ਦੱਸੇ ਬਗੈਰ ਕੁਝ ਕਰ ਸਕਦੇ ਆ. It's the same requirement. ਤੇ ਮੰਨ ਲਓ ਬੱਚੇ ਜਿਹੜੇ ਉਹ ਕਿਸੇ ਗਾਰਡੀਅਨ ਕੋਲ ਆਏ ਹੋਏ, ਮਾਂ-ਬਾਪ ਕੋਲ ਨਹੀਂ ਹੈਗੇ, ਚਾਚੇ ਕੋਲ, ਤਾਏ ਕੋਲ, ਮਾਮੇ ਕੋਲ ਆ, ਉਦੋਂ ਉਹ ਨਹੀਂ ਕਰ ਸਕਦੇ because it has to be a parent. So requirement ਹੈਗੇ, it has to be if a child
parents ਦੇ ਨਾਲ ਮਾਂ-ਬਾਪ ਦੇ ਨਾਲ through ਕਰਨਾ ਚਾਹੀਦਾ is the main basic requirement. ਸੋ ਇਹ ਨਹੀਂ ਹੈ ਵੀ ਤੁਸੀਂ ਰਹਿਣ ਕਿਸੇ ਹੋਰ ਦੇ ਕੋਲ ਆਏ ਸੀ ਸਟੂਡੈਂਟ ਵੀਜ਼ੇ ਦੇ, ਤੁਸੀਂ ਉਸ ਤੋਂ ਬਾਅਦ ਅਪਲਾਈ ਕਰੋ ਤੇ ਤੁਹਾਨੂੰ ਮਿਲ ਜਾਏਗਾ। ਹਾਂ ਨਹੀਂ ਉਹਦੇ ਨਾਲ sorry ਦੂਸਰੇ ਆਪਸ਼ਨ ਵੀ ਹੈਗੇ ਆ, you can call under U visa as you're a victim of a violence. Sorry VAWA petition ਨਾਲ ਤੁਸੀਂ ਮੰਨ ਨਹੀਂ ਸਕਦੇ, but as a U visa, which is a victim of violence visa, so you can apply through that and get your status through that. Sorry, कोई relation नहीं हैगी, but तुसी victim हले है गया of violence. But once again, ਇਹ ਗੱਲ ਯਾਦ ਰੱਖੀ ਜਾਏ ਕਿ ਇਹ ਕਾਨੂੰਨ ਜਿਹੜੇ ਬਣੇ ਨੇ ਤੁਹਾਡੀ ਮਦਦ ਲਈ ਬਣੇ ਨੇ ਜੇ ਤੁਸੀਂ ਵਾਇਲੈਂਸ ਦੇ ਸ਼ਿਕਾਰ ਹੋ, ਪਰ ਇਹਨਾਂ ਦੇ ਵਿੱਚ ਇਸ ਗੱਲ ਦਾ ਕ੍ਰਾਸ ਚੈੱਕ ਜ਼ਰੂਰ ਹੈਗਾ ਹੈ ਕਿ ਤੁਸੀਂ ਝੂਠਾ ਕਿਸੇ ਨੂੰ ਫਸਾ ਕੇ ਨਾ ਲਾ ਲਓ, ਤੁਸੀਂ ਕਿਸੇ ਹੋਰ ਨੂੰ ਲਪੇਟੇ ਬਣਾ ਕੇ ਕਿ ਹਾਂਜੀ ਇਹਨੇ ਮੈਨੂੰ ਕੁੱਟਿਆ ਆ ਤੇ ਆਪ ਸਿਟੀਜ਼ਨਸ਼ਿਪ ਜਾਂ ਗ੍ਰੀਨ ਕਾਰਡ ਲੈਣ ਦੀ ਕੋਸ਼ਿਸ਼ ਕਰੋ, ਤਾਂ ਉਸ ਮਾਮਲੇ 'ਚ ਕ੍ਰਾਸ ਚੈੱਕ ਵੀ ਹੋ ਜਾਂਦਾ ਆ। ਬੇਸ਼ੱਕ ਉਹ ਡਾਇਰੈਕਟ ਵਿਕਟਮ ਨੂੰ ਜਾਂ ਅਬਿਊਜ਼ਰ ਨੂੰ ਕੰਟੈਕਟ ਨਹੀਂ ਕਰਨਗੇ, ਪਰ ਤੁਹਾਡਾ ਆਪਣਾ ਮੋਰਲ ਕਰੈਕਟਰ ਜੱਜ ਕਰਦੇ ਆ, ਤੁਹਾਨੂੰ ਜੱਜ ਕਰਦੇ ਆ, ਉਹਦੇ ਵਿੱਚ ਫੜੇ ਜਾ ਸਕਦੇ ਹੋ। ਸੋ ਦੈਟਸ ਇੰਪੋਰਟੈਂਟ। ਅਸੀਂ ਇੱਕ ਬ੍ਰੇਕ ਦੇ ਲਈ ਰੁਕਦੇ ਹਾਂ, ਬਾਅਦ ਦੇ ਵਿੱਚ ਕੁਝ ਹੋਰ ਸਵਾਲ ਨੇ, ਉਹਨਾਂ ਵਿੱਚ ਐਸੇ ਵੀ ਹੈਗੇ ਨੇ ਕਿ ਕੁਝ ਲੋਕ ਖਾਸ ਤੌਰ ਤੇ ਔਰਤਾਂ ਜਿਨ੍ਹਾਂ ਨੇ ਡਿਵੋਰਸ ਲੈ ਲਿਆ ਸੀ ਜਾਂ ਜਿਹੜੀਆਂ ਡਿਵੋਰਸ ਲੈਣ ਦਾ ਸੋਚ ਰਹੀਆਂ ਨੇ ਕਿਉਂਕਿ ਉਹ ਬੁਰੀ ਤਰ੍ਹਾਂ ਸ਼ਿਕਾਰ ਨੇ, ਵਿਕਟਮ ਨੇ, ਪਰ ਉਹਨਾਂ ਨੂੰ ਫਿਰ ਇਹ ਡਰ ਹੈ ਕਿ ਉਸ ਤੋਂ ਬਾਅਦ ਕਿਆ ਮੈਂ ਇੰਡੀਆ ਜਾਊਂਗੀ ਤਾਂ ਉਹਨਾਂ ਦਾ ਕੀ ਬਣੇਗਾ। ਬ੍ਰੇਕ ਤੋਂ ਬਾਅਦ ਆ ਕੇ ਗੱਲ ਕਰਦੇ ਹਾਂ। ਬ੍ਰੇਕ ਬਾਅਦ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ। ਅਸੀਂ ਇਸ ਐਪੀਸੋਡ ਦੇ ਵਿੱਚ ਗੱਲ ਕਰ ਰਹੇ ਹਾਂ ਵਾਵਾ ਲਾਅ ਦੀ, ਵਾਵਾ ਐਕਟ ਦੀ, ਵਾਇਲੈਂਸ ਅਗੇਂਸਟ ਵੂਮੈਨ ਐਕਟ, ਜਿਹਦੇ ਵਿੱਚ ਤੁਸੀਂ ਕੱਲੀਆਂ ਔਰਤਾਂ ਨਹੀਂ ਬਲਕਿ ਬੰਦਿਆਂ ਨੂੰ ਵੀ ਅਲਾਉਡ ਹੈ, ਬੱਚਿਆਂ ਨੂੰ ਵੀ ਅਲਾਉਡ ਹੈ, ਮਾਂ-ਬਾਪ ਨੂੰ ਵੀ ਅਲਾਉਡ ਹੈ। ਜੇ ਤੁਸੀਂ ਰਿਲੇਸ਼ਨ ਦੇ ਵਿੱਚ ਅਬਿਊਜ਼ ਹੋ ਰਹੇ ਹੋ, ਤੁਹਾਨੂੰ ਕੁੱਟਿਆ ਮਾਰਿਆ ਜਾ ਰਿਹਾ ਜਾਂ ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ, ਤੁਹਾਨੂੰ ਦਿਮਾਗੀ ਤਸ਼ੱਦਦ ਦਿੱਤਾ ਜਾ ਰਿਹਾ ਆ, ਤੁਹਾਨੂੰ ਮਾਨਸਿਕ ਤਸ਼ੱਦਦ ਦਿੱਤਾ ਜਾ ਰਿਹਾ, ਤਾਂ ਤੁਸੀਂ ਗ੍ਰੀਨ ਕਾਰਡ ਲੈਣ ਦੇ ਵਾਸਤੇ ਅਮਰੀਕਾ ਦੇ ਵਿੱਚ ਅਪਲਾਈ ਕਰ ਸਕਦੇ ਹੋ। ਪਰ ਕੋਈ ਐਸੇ ਕੇਸ ਹੈਗੇ ਨੇ ਜਿਹਦੇ ਵਿੱਚ ਆਮ ਤੌਰ ਤੇ ਔਰਤਾਂ, ਕਈ ਵਾਰ ਬੰਦਿਆਂ ਨਾਲ ਵੀ ਇਹ ਹੁੰਦਾ ਆ ਕਿ ਦੁਖੀ ਹੋ ਗਿਆ, ਤਲਾਕ ਲੈ ਲਿਆ, ਸੈਪਰੇਟ ਹੋ ਗਏ ਫੈਮਿਲੀ ਤੋਂ, ਤਾਂ ਉਸ ਕੇਸ ਦੇ ਵਿੱਚ ਕੀ ਉਹਨਾਂ ਦੇ ਕੋਲ ਕੋਈ ਚਾਂਸ ਬਚਦਾ ਆ? ਯੈਸ, ਉਹਨਾਂ ਦੇ ਚਾਂਸਸ ਹੈਗੇ ਆ। ਉਹਨਾਂ ਦੀ ਦੋ ਰਿਕੁਆਇਰਮੈਂਟਸ ਹੈਗੀ ਆ। ਪਹਿਲੀ ਰਿਕੁਆਇਰਮੈਂਟ ਜਿਹੜੀ ਡਿਵੋਰਸ ਹੈਗੀ ਹੈ, ਇਟ ਮਸਟ ਬੀ ਫਰਮ ਡਿਊ ਟੂ ਅਬਿਊਜ਼। Okay. The divorce is the reason why ਤੁਸੀਂ divorce ਹੋ ਗਏ ਕਿ ਤੁਸੀਂ abuse ਹੋ ਰਹੇ ਸੀਗੇ। Alright, divorce ਮਤਲਬ ਜੋ ਤੁਸੀਂ ਕੋਰਟ 'ਚ ਡਿਵੋਰਸ ਲਈ ਅਪਲਾਈ ਕੀਤਾ ਸੀ ਉਹਦੇ 'ਚ ਇੱਕ ਪਾਸੇ ਮੈਂਸ਼ਨ ਹੋਣਾ ਚਾਹੀਦਾ ਆ ਕਿ ਰਿਲੇਸ਼ਨ ਅਬਿਊਸਿਵ ਹੈ। Exactly, ਜਿਹੜੀ reason divorce ਹੈ is for abusive reasons. Okay, ਦੂਸਰੀ ਗੱਲ ਜਦੋਂ divorce ਹੋ ਗਿਆ ਉਸ ਤੋਂ ਬਾਅਦ ਤੁਸੀਂ 2 ਸਾਲ ਹੈ ਗਿਆ, 2 ਸਾਲ ਦੇ ਅੰਦਰ you have to apply for the VAWA for you to get approval. So divorce ਦੇ ਬਾਅਦ you have 2 more years apply ਕਰਨ ਵਾਸਤੇ। ਤੁਸੀਂ ਨਾ ਸੋਚੋ ਤੁਸੀਂ divorce ਹੋ ਗਿਆ ਹੁਣ ਮੈਂ ਕੀ ਕਰਾਂ, do I have to go back to India, ਮੇਰੀ situation ਕੀ ਹੈ, ਤੁਸੀਂ 2 ਸਾਲ ਵਾਸਤੇ ਤੁਸੀਂ ਰਹਿ ਸਕਦੇ ਹੋ, you can apply within the 2 years for this VAWA petition. ਓਕੇ, ਤੇ ਜੇ ਐਸਾ ਕੇਸ ਹੈਗਾ ਆ ਕਿ ਕੋਈ ਅਬਿਊਜ਼ਡ ਹੈ ਔਨ ਦਾ ਵਰਜ ਆਫ ਗੈਟਿੰਗ ਡਿਵੋਰਸ, ਭਰਿਆ ਪਿਆ ਹੈ ਬੰਦਾ, ਇਹ ਬਹੁਤ ਵਾਰੀ ਸਿਚੁਏਸ਼ਨ ਹੁੰਦੀਆਂ ਨੇ, ਸੋਚ ਰਹੇ ਹੋ ਕਿ ਨਹੀਂ ਇਹਦੇ ਨਾਲ ਤਾਂ ਚੰਗਾ ਮੈਂ ਅੱਡ ਹੋ ਜਾਵਾਂ, ਪਰ ਉਦੋਂ ਵੀ ਇਹੀ ਡਰ ਆ ਦਿਲ ਦੇ ਵਿੱਚ, ਤਾਂ ਉਹ ਡਿਵੋਰਸ ਲੈ ਲਵੇ ਤੇ ਉਸ ਤੋਂ ਬਾਅਦ ਅਪਲਾਈ ਕਰੇ, ਆਪਣੇ ਆਪ ਨੂੰ ਪਹਿਲਾਂ ਫਿਜ਼ੀਕਲੀ ਮੈਂਟਲੀ ਬਚਾਵੇ, ਜਾਂ ਕਿ ਉਹ ਸਹਿੰਦਾ ਰਵੇ ਤੇ ਅਪਲਾਈ ਕਰੇ ਤੇ ਫਿਰ ਬਾਅਦ ਦੇਖੇ। ਕੋਈ ਡਿਫਰੈਂਸ ਨਹੀਂ ਹੈਗਾ ਡਿਵੋਰਸ ਦੇ ਨਾਲ, ਥੋੜੀ ਦੂਸਰੇ ਆਪਸ਼ਨਸ ਵੀ ਬਣਦੇ ਆ। ਜਨਰਲੀ ਤੁਸੀਂ ਮੈਰਿਡ ਹੈਗੇ ਆ, ਤੁਸੀਂ ਅਪਲਾਈ ਕਰ ਸਕਦੇ ਆ ਵਿਦ ਦਿਸ ਵਾਈਲ ਯੂ ਆਰ ਸਟਿਲ ਮੈਰਿਡ, ਬਟ ਥੋੜੀ ਗਵਰਨਮੈਂਟ ਨੂੰ ਪਤਾ ਹੈਗਾ ਸਿਚੁਏਸ਼ਨਸ ਬੰਦੇ ਚ ਹੈਗੇ, ਦੇ ਕੈਨਟ fear ਦੇ ਨਾਲ ਡਰ ਦੇ ਨਾਲ ਕਰਦੇ ਨਹੀਂ ਕੁਛ। ਸੋ ਦੂਸਰੇ ਆਪਸ਼ਨ ਹੈਗੇ even after divorce you can still apply. So ਤੁਹਾਡੇ 2 ਆਪਸ਼ਨਸ ਹੈਗੇ, while you're married or while ਤੁਹਾਡੇ divorce pending ਹੋ ਰਿਹਾ, ਤੁਹਾਡੇ ਸਾਰਾ ਕੁਝ ਡਿਵੋਰਸ ਫਾਈਨਲਾਈਜ਼ ਹੋ ਗਿਆ, ਤੁਹਾਡੇ 2 ਸਾਲ ਹਲੇ ਵੀ ਹੈਗੇ ਬਾਅਦ ਚ ਅਪਲਾਈ ਕਰਨ ਵਾਸਤੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਤਸ਼ੱਦਦ ਸਹੀ ਜਾਓ, ਜੇ ਤੁਸੀਂ ਉਸ ਰਿਲੇਸ਼ਨ ਚੋਂ ਆਪਣੇ ਆਪ ਨੂੰ ਬਚਾ ਸਕਦੇ ਹੋ, ਨਿਕਲ ਸਕਦੇ ਹੋ ਤਸ਼ੱਦਦ ਸਹਿਣ ਦੇ ਬਗੈਰ, ਤਾਂ ਤੁਸੀਂ ਬੇਸ਼ੱਕ ਸੈਪਰੇਟ ਹੋ ਜਾਓ, ਉਸ ਤੋਂ ਬਾਅਦ ਅਪਲਾਈ ਕਰੋ ਜਾਂ ਪਹਿਲਾਂ ਅਪਲਾਈ ਕਰੋ, ਡਜ਼ਨਟ ਮੈਟਰ, ਕਿਉਂਕਿ ਡਿਵੋਰਸ ਦੇ ਬਾਅਦ ਵੀ 2 ਸਾਲ ਤੁਹਾਨੂੰ ਖੁੱਲੇ ਮਿਲ ਰਹੇ ਨੇ। ਦੁਬਾਰਾ ਫਿਰ ਉਹੀ ਗੱਲ ਕਲੀਅਰ ਹੈ। ਸੋ whether you have divorced or you are in proceeding or you are thinking of it, you should go for VAWA protection. If you're in its situation, ਤੁਸੀਂ ਹੈਗੇ, ਤੁਹਾਡੇ ਆਪਸ਼ਨਸ ਹੈਗੇ। ਜੇ ਤੁਸੀਂ ਵਾਇਲੈਂਸ ਦੇ ਸ਼ਿਕਾਰ ਹੋ, ਜੇ ਤੁਸੀਂ ਮੈਰਿਡ ਹੈਗੇ ਤੁਸੀਂ ਅਪਲਾਈ ਕਰ ਸਕਦੇ ਹੋ, ਜੇ ਤੁਸੀਂ ਮੈਰਿਡ ਬਟ ਸੈਪਰੇਟਡ ਉਹ ਵੀ ਅਪਲਾਈ ਕਰ ਸਕਦੇ ਹੋ, ਜੇ ਤੁਸੀਂ ਡਿਵੋਰਸ ਹੋ ਗਏ then you can then 2 ਸਾਲ ਦੀ ਹੋਰ। ਸੋ ਹਰ ਕੇਸ ਦੇ ਵਿੱਚ ਜੇ ਤੁਸੀਂ ਵਾਇਲੈਂਸ ਦੇ ਸ਼ਿਕਾਰ ਹੋ, ਜੇ ਵਿਕਟਮ ਹੋ, ਤਾਂ ਤੁਹਾਨੂੰ ਅਲਾਉਡ ਹੈ। ਹਾਂਜੀ, ਆਲਰਾਈਟ, ਦੈਟਸ ਇੰਪੋਰਟੈਂਟ। ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਪੁੱਛੀ ਸੀ ਜਿਹਦੇ ਵਿੱਚ ਮੈਂ ਇਹ ਪੁੱਛਿਆ ਸੀ ਕਿ ਮੰਨ ਲਓ ਇਹ ਰਿਸ਼ਤਾ ਜਿਹੜਾ ਆ ਪਤੀ ਪਤਨੀ ਵਾਲਾ ਨਹੀਂ ਹੈ, ਪਰ ਉਹਦੇ ਬਾਵਜੂਦ ਕੋਈ ਵਾਇਲੈਂਸ ਦਾ ਇਸ਼ੂ ਹੈਗਾ ਆ, ਤੁਸੀਂ ਕਿਸੇ ਤਰ੍ਹਾਂ ਨਾਲ ਕੁੱਟਮਾਰ ਦਾ ਜਾਂ ਮਾਨਸਿਕ ਤਸ਼ੱਦਦ ਦਾ ਸ਼ਿਕਾਰ ਹੋ ਰਹੇ ਹੋ, ਕਿਸੇ ਹੋਰ ਰਿਸ਼ਤੇਦਾਰ ਦੇ ਕੋਲ ਆਏ ਹੋਏ ਹੋ, ਜਾਂ ਆਪਣੇ ਪਿਤਾ ਦੇ ਚੰਗੇ ਗਹਿਰੇ ਦੋਸਤ ਦੇ ਕੋਲ ਆ ਕੇ ਰਹਿ ਰਹੇ ਹੋ ਪੜ੍ਹਨ ਵਾਸਤੇ, ਤੇ ਉੱਥੇ ਸੈਕਸ਼ੂਅਲ ਵਾਇਲੈਂਸ ਹੋ ਰਹੀ ਹੈ ਜਾਂ ਤੁਹਾਡਾ ਫਿਜ਼ੀਕਲ ਹੋ ਰਹੀ ਹੈ ਜਾਂ ਮੈਂਟਲ ਹੋ ਰਹੀ ਹੈ, ਉਸ ਕੇਸ ਦੇ ਵਿੱਚ ਕੀ ਹੁੰਦਾ ਹੈ? ਹਾਂਜੀ, ਸੇਮ ਥਿੰਗ, ਸਿਮਿਲਰ ਟੂ VAWA petition ਨਾਲ ਅਸੀਂ ਕਹਿੰਦੇ U visa। U visa ਹੁੰਦਾ ਬੇਸਿਕਲੀ ਤੁਸੀਂ
victim of violence. So whether ਤੁਸੀਂ domestic violence 'ਚ ਹੈਗੇ ਆ or any other other crime. criminal act ਕੋਈ crime ਤੁਸੀਂ victim ਹੈਗੇ ਤੁਹਾਡੀ chances ਬਣਦੇ ਆ green card ਵਾਸਤੇ. Generally ਜੇ ਹੁੰਦਾ sometimes ਤੁਸੀਂ VAWA petition ਸੋਚ ਰਹੇ many options ਹੈਗੇ ਆ but ਤੁਸੀਂ ਤੁਹਾਡਾ spouse ਤੁਹਾਨੂੰ abuse ਕਰ ਰਿਹਾ is not a citizen or a resident. So ਉਹਦੇ ਨਾਲ ਤੁਹਾਡੀ ਦੂਸਰੀ option ਹੈਗੀ ਆ is U visa. You don't U visa ਨਾਲ ਤੁਹਾਡੀ ਕੋਈ citizenship ਦੀ requirement ਕੋਈ ਨਹੀਂ ਹੈਗੀ. ਹਾਂ ਸਾਹਮਣੇ ਵਾਲੇ ਅਬਿਊਜ਼ਰ ਦੀ हाँ जी, you're still a victim, but requirement कोई of abuse is not required, or you don't have to be married, or ਤੁਸੀਂ ਬੱਚੇ ਹੈਗੇ ਤੁਸੀਂ ਕਿਸੇ ਕੋਈ family member ਨਾਲ ਰਹਿ ਰਹੇ ਆ ਤੁਹਾਨੂੰ abuse ਕਰ ਰਹੇ ਆ or torture ਕਰ ਰਹੇ ਆ or ਤੁਸੀਂ ਕਿਸੇ ਨਾਲ ਦੇ ਕੰਮ ਕਰਦੇ ਆ and they're blackmailing you ਕਰਦੇ ਤੁਸੀਂ ਮੈਂ government ਦੱਸਦਾ ਤੁਸੀਂ ਇੱਥੇ illegally ਆਇਆ ਤੁਹਾਡੇ options ਹੈਗੇ ਆ for things like that. ਸੋ ਵਾਵਾ ਜਿਹੜਾ ਹੈ ਉਹ ਤੁਹਾਨੂੰ ਪ੍ਰੋਟੈਕਟ ਕਰਦਾ ਆ ਵਿਆਹੇ ਹੋਏ ਰਿਲੇਸ਼ਨ ਦੇ ਅੰਦਰ ਪਰ ਇਹ ਨਹੀਂ ਹੈ ਕਿ ਜੇ ਤੁਸੀਂ ਵਿਆਹੇ ਹੋਏ ਰਿਲੇਸ਼ਨ ਦੇ ਅੰਦਰ ਨਹੀਂ ਹੋ ਤਾਂ ਵਾਇਲੈਂਸ ਦੇ ਕੇਸ ਵਿੱਚ ਤੁਹਾਨੂੰ ਪ੍ਰੋਟੈਕਸ਼ਨ ਨਹੀਂ ਹੈ ਤੁਹਾਨੂੰ ਹਰ ਹਾਲ ਦੇ ਵਿੱਚ ਪ੍ਰੋਟੈਕਸ਼ਨ ਹੈ ਔਰ ਇੱਕ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਆ ਉਹ ਇਹ ਹੈ ਕਿ ਬਹੁਤ ਵਾਰੀ ਸਾਡੇ ਆਲੇ ਦੁਆਲੇ ਐਸਾ ਕੁਝ ਹੋ ਰਿਹਾ ਹੁੰਦਾ ਆ ਸਾਨੂੰ ਪਤਾ ਲੱਗ ਰਿਹਾ ਹੁੰਦਾ ਪਰ ਇਹ ਸਮਝ ਨਹੀਂ ਆਉਂਦਾ ਉਹਦੀ ਮਦਦ ਕਿੱਦਾਂ ਕਰੋ ਸੋ ਇਹ ਸਾਰੀ ਇਨਫੋਰਮੇਸ਼ਨ ਦੇਣ ਦਾ ਸਾਡਾ ਮਕਸਦ ਕੱਲਾ ਉਹਨਾਂ ਲੋਕਾਂ ਦੇ ਵਾਸਤੇ ਨਹੀਂ ਹੈ ਜਿਹੜੇ ਵਿਕਟਮ ਨੇ ਕਈ ਵਾਰੀ ਉਹ ਘਬਰਾਏ ਹੋਏ ਗੱਲ ਵੀ ਨਹੀਂ ਕਰਦੇ ਸ਼ਾਇਦ ਉਹ ਇਸ ਟੀਵੀ ਨੂੰ ਦੇਖਣ ਲਾਇਕ ਹੀ ਨਾ ਹੋਣ ਕਿਉਂਕਿ ਉਹਨਾਂ ਨੂੰ ਘਰਾਂ 'ਚ ਬੰਦ ਕੀਤਾ ਗਿਆ ਪਰ ਜੇ ਤੁਹਾਨੂੰ ਕਿਸੇ ਐਸੇ ਵਿਕਟਮ ਬਾਰੇ ਪਤਾ ਹੈ ਤਾਂ ਉਹਦੀ ਤੁਸੀਂ ਮਦਦ ਕਰ ਸਕਦੇ ਹੋ ਪਰ ਉਸ ਕੇਸ ਦੇ ਵਿੱਚ ਕੋਈ ਕੀ ਕਰੇ ਮੰਨ ਲਓ ਕਿ ਮੈਨੂੰ ਇਹ ਪਤਾ ਲੱਗ ਰਿਹਾ ਕਿ ਮੇਰੇ ਆਂਢ ਗੁਆਂਢ 'ਚ ਕਿਸੇ ਨੂੰ ਇਦਾਂ ਟਾਰਚਰ ਕੀਤਾ ਜਾ ਰਿਹਾ ਆ ਤਾਂ ਕੈਨ ਆਈ ਕਾਲ ਪੁਲਿਸ ਤੇ ਉਹਦੀ ਮੇਰੀ ਪ੍ਰੋਟੈਕਸ਼ਨ ਕਿੱਦਾਂ ਹੋਏਗੀ ਮੇਰੀ ਆਇਡੈਂਟੀ ਕਿੱਦਾਂ ਬਚੇਗੀ हाँ सॉरी आइडेंटिटी बचती है बिकॉज थोड़ी पुलिस प्रोटेक्शन ना होती है but you visa the requirements now main requirement है कि तुसी you have to help the police you have not help the police थोड़ी investigation ਦੀ ਮਦਦ ਚਾਹੀਦੀ ਹੈ whether ਥੋੜੀ investigation police ਦੇ ਨਾਲ ਹੈਗੀ ਆ court ਦੇ ਨਾਲ ਹੈਗੀ ਆ or ਕੋਈ ਹੋਏ government official ਦੇ ਨਾਲ ਹੈਗੀ ਆ you have to help in the investigation and investigation now ਜੋ ਵੀ ਸਰਕਾਰ ਹੈਗੀ ਆ they're going to certify you basically ਥੋੜੀ sponsorship ਥੋੜੀ ਕਰ ਰਿਹਾ Right, so ਸਰਕਾਰ ਕਹਿੰਦੀ ਹੈ that ਇਸ ਬੰਦੇ ਦੀ cooperation ਸੀਗੀ they helped us investigate the situation ਤੇ ਤਾਂ ਅਸੀਂ will sponsoring this person because this we know that this person ਇਹਨਾਂ ਦੀ good moral character ਹੈਗੀ ਆ because ਡਰਦੇ ਨਹੀਂ that they're willing to help the police here ਪਰ ਉਸ ਕੇਸ ਦੇ ਵਿੱਚ ਉਸ ਇਨਸਾਨ ਦੀ ਆਪਣੀ ਪ੍ਰਾਈਵੇਸੀ ਮੇਨਟੇਨ ਰਹੇਗੀ ਉਹਦੀ ਸੀਕ੍ਰੇਸੀ ਮੇਨਟੇਨ ਰਹੇਗੀ ਬਾਕੀ ਲੋਕਾਂ ਤੋਂ Right. Yeah, abuser to. Yeah, that option is always available. And the same thing like VAWA, self-petitioning hundi hai, jo visa hunda. So koi sabut nahi chahida from the victim. They're not going to contact sort of abuser jo bhi hai to get proof of them abusing you. They're never going to do that because same situation ho jayi fair. They're going to cause more problems in the future. So it's always confidential and it's always private. They're never going to contact. ਜੋ ਵੀ ਬੰਦਾ ਸਾਨੂੰ ਅਬਿਊਜ਼ ਕਰ ਰਿਹਾ they're never going to contact them ਓਕੇ ਮੈਨੂੰ ਵੈਸੇ ਲੱਗਦਾ ਹੈ ਕਿ ਇਹਦੇ 'ਚ ਕੋਈ ਲਿਮਿਟੇਸ਼ਨ ਨਹੀਂ ਹੋਏਗੀ ਕਿ ਕਦੋਂ ਤੋਂ ਅਬਿਊਜ਼ ਹੋ ਰਹੀ ਹੈ ਪਰ ਫਿਰ ਵੀ ਇਹ ਕਲੀਅਰ ਕਰ ਦਈਏ ਐਸਾ ਕੋਈ ਕੰਡੀਸ਼ਨ ਤਾਂ ਨਹੀਂ ਕਿ ਕਦੋਂ ਤੁਸੀਂ ਯੂਐਸ ਦੇ ਵਿੱਚ ਆਏ ਹੋ ਕਦੋਂ ਤੁਹਾਨੂੰ ਅਬਿਊਜ਼ ਕੀਤਾ ਗਿਆ ਹਾਂ ਜੀ ਐਗਜ਼ੈਕਟਲੀ ਸੋ ਸਾਡੇ ਕਲਾਇੰਟਸ ਹੈਗੇ ਉਹ ਕੁਐਸਚਨਸ ਜ਼ਿਆਦਾ ਪੁੱਛਦੇ ਮੇਰੇ ਟਾਈਮ ਫਰੇਮ ਕੀ ਹੈਗਾ ਸੋ ਐਸ ਫਾਰ ਐਸ ਯੂ ਵੀਜ਼ਾ ਵਾਸਤੇ ਕੋਈ ਟਾਈਮ ਲਿਮਿਟ ਨਹੀਂ ਹੈਗਾ ਜਿੱਥੇ ਤੁਹਾਡੀ ਲਾਸਟ ਅਬਿਊਜ਼ ਹੋ ਗਈ ਸੀਗੀ ਮੇਬੀ 8 ਸਾਲ ਪਹਿਲਾਂ ਹੋਈ so 2010 already is your last incident with police with a spouse or you got mugged or robbed ਜੋ ਵੀ ਹੈਗਾ street ਦੇ ਉੱਪਰ there's no time frame required for this doesn't matter ਤੁਸੀਂ ਕਿੰਨੀ ਦੇਰ ਇੱਥੇ ਰਹਿੰਦੇ ਆ main thing ਹੈਗਾ ਤੁਹਾਡੀ incident ਹੋਈ ਹੈ and ਤੁਸੀਂ ਇਨਵੈਸਟੀਗੇਸ਼ਨ ਨਾਲ ਤੁਸੀਂ ਹੈਲਪ ਕੀਤੀ ਸੀਗੀ whether ਤੁਹਾਡੀ ਇਨਵੈਸਟੀਗੇਸ਼ਨ or incident 5 ਸਾਲ ਪਹਿਲਾਂ ਹੋਈ ਸੀਗੀ or 10 ਸਾਲ ਪਹਿਲਾਂ ਹੋਈ ਕੋਈ ਟਾਈਮ ਫਰੇਮ ਨਹੀਂ ਹੈਗਾ long as ਤੁਹਾਡੇ ਕੋਈ ਸਬੂਤ ਹੈਗਾ ਐਂਡ ਜੋ ਵੀ ਸਰਕਾਰ ਹੈਗੀ ਸਾਨੂੰ ਸਰਟੀਫਿਕੇਸ਼ਨ ਦਿੰਦੇ ਆ ਓਕੇ ਤੇ ਵਿਆਹ ਦੇ ਕੇਸ ਦੇ ਵਿੱਚ ਆਪਾਂ ਗੱਲ ਕਲੀਅਰ ਕਰ ਦਿੱਤੀ ਜੇ ਡਿਵੋਰਸ ਹੋਇਆ ਤਾਂ 2 ਸਾਲ ਦੀ ਲਿਮਿਟ ਆ ਅਦਰਵਾਈਜ਼ ਕੋਈ ਐਸਾ ਕੰਡੀਸ਼ਨ ਨਹੀਂ ਹੈ ਤੇ ਘੱਟੋ ਘੱਟ ਕੰਡੀਸ਼ਨ ਵੀ ਨਹੀਂ ਹੈ ਉਹ ਚਾਹੇ ਕੱਲ ਵਾਇਲੈਂਸ ਹੋਈ ਸੀ ਅੱਜ ਅਪਲਾਈ ਕਰੋ ਕੋਈ ਮਿਨੀਮਮ ਰਿਕੁਆਇਰਮੈਂਟ ਨਹੀਂ ਹੈਗੀ ਬਟ ਜਨਰਲੀ ਜੇ ਤੁਸੀਂ ਗਵਰਨਮੈਂਟ ਸਰਕਾਰ ਸੋਚੀ ਹੈ that ਤੁਹਾਡੀ ਮੈਰਿਜ 1 ਮਹੀਨਾ ਹੋਈ ਹੈ the next month you're applying for a VAWA sometimes they're just suspicious like that so John can that maybe this could be a possible immigration fraud but cases this is also a very common thing as well so that's genuine exactly so then that's why sort of sabut chahida that's why you need police support that's why you need medical records and things like that to show that I've only been married for 1 month, but this has been started. This is right from day one. Exactly. Okay. So, ਤੁਸੀਂ ਇਹ ਜਿਹੀ ਸਿਚੁਏਸ਼ਨ 'ਚ ਹੈਗੇ ਉਹਦਾ ਰੈਕੋਰਡ ਬਣਾਉਣ ਦੀ ਕੋਸ਼ਿਸ਼ ਕਰੋ ਪੁਲਿਸ ਨੂੰ ਕਮਿਊਨਿਟੀ ਨੂੰ ਕੰਟੈਕਟ ਕਰੋ ਕਿਸੇ ਲਾਇਰ ਨੂੰ ਕੰਟੈਕਟ ਕਰੋ ਆਪਣੀਆਂ ਫੋਟੋਜ਼ ਖਿੱਚ ਕੇ ਰੱਖੋ ਜੇ ਫਿਜ਼ੀਕਲ ਅਬਿਊਜ਼ ਹੈ ਜੇ ਮੈਂਟਲ ਅਬਿਊਜ਼ ਹੈ ਤਾਂ ਸਾਈਕੈਟਰਿਸਟ ਦੇ ਕੋਲ ਜਾਓ ਸਾਈਕੋਲੋਜਿਸਟ ਦੇ ਕੋਲ ਜਾਣਾ ਵੀ ਹੈਲਪ ਕਰ ਸਕਦਾ ਹੈ ਪਰ ਸਾਈਕੈਟਰਿਸਟ ਦੇ ਕੋਲ ਕਿਉਂਕਿ ਕੁਆਲੀਫਿਕੇਸ਼ਨ ਜ਼ਿਆਦਾ ਵੱਡੀ ਹੈ ਉੱਥੇ ਜਾਣਾ ਜ਼ਰੂਰੀ ਹੈ ਇੰਪੋਰਟੈਂਟ ਐਂਡ ਲਾਸਟ ਦੇ ਵਿੱਚ ਵਾਵਾ ਤੇ ਯੂ ਵੀਜ਼ਾ ਦੋਨਾਂ ਦੀ proceeding ਦਾ ਨਤੀਜਾ ਆਉਣ ਦੀਆਂ ਕੋਈ ਲਿਮਿਟੇਸ਼ਨ ਹੈਗੀ ਕਿੰਨੀ ਛੇਤੀ ਤੁਹਾਨੂੰ ਜਵਾਬ ਮਿਲ ਜਾਂਦਾ ਹੈ ਹਾਂਜੀ ਸੋ as far as VAWA ਦਾ ਹੈਗਾ currently time frame ਜੋ ਹੈਗਾ VAWA ਵਾਸਤੇ is 5 months within 5 months
USCIS ਅਸੀਂ ਉਹ ਸਰਕਾਰ ਗਵਰਨਮੈਂਟ ਹੈਗੇ ਤੁਸੀਂ ਅਪਲਾਈ ਕਰਦੇ ਆ they will give you a notification of processing the time ਹੁਣੇ ਹੈਗਾ is 5 months so within 5 months they'll process your case and ਤੁਸੀਂ decision ਮੰਗ ਸਕਦੇ within hopefully 1 year U visa is also similar but U visa ਨਾਲ depends on ਤੁਹਾਡੀ seriousness ਦੇ crime ਦੇ ਨਾਲ ਹੈਗੀ ਆ ਤੁਹਾਡੇ pending case ਹੈਗਾ ਜੋ ਵੀ ਹੈਗਾ it can sometimes take longer but minimum worst case is it's going to be always at least 1 year but and everything sort of VAWA petition भी approve हो गया sort of U visa भी petition approve हो गया थोड़ी requirement है कि 1 साल ਦੇ ਬਾਅਦ ਸਾਨੂੰ green card ਵਾਸਤੇ ਤੁਸੀਂ apply ਕਰ ਸਕਦੇ ਆ so that's another thing very important that you don't get the green card right away if your petition is approved so the wait 1 ਸਾਲ ਦੀ wait ਹੈਗੀ then you can get the green card ਗ੍ਰੇਟ ਥੈਂਕ ਯੂ ਸੋ ਮਚ ਫॉर ਦ ਇਨਫੋਰਮੇਸ਼ਨ ਔਰ ਤੁਸੀਂ ਹਾਲੇ ਵੀ ਤੁਹਾਨੂੰ ਈਮੇਲ ਆਈਡੀ ਲਗਾਤਾਰ ਮਿਲ ਰਹੇ ਨੇ ਇਸ ਪੂਰੇ ਐਪੀਸੋਡ ਦੇ ਵਿੱਚ ਪਿਛਲੇ 'ਚ ਵੀ ਜੇ ਕੁਝ ਹੋਰ ਸਵਾਲ ਵੀ ਹੈਗੇ ਸਾਨੂੰ ਭੇਜ ਸਕਦੇ ਹੋ ਅਸੀਂ ਉਹਨਾਂ ਸਵਾਲਾਂ ਬਾਰੇ ਵੀ ਡਿਟੇਲ ਜਾਣਾਂਗੇ ਕੁਝ ਸਵਾਲ ਜਿਹੜੇ ਡਿਵੋਰਸ ਨਾਲ ਸੰਬੰਧਿਤ ਮੇਰੇ ਕੋਲ ਰਹਿ ਗਏ ਨੇ ਉਹਨਾਂ ਦੇ ਬਾਰੇ ਅਸੀਂ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਰਾਣਾ ਸਿੰਘ ਰਾਜਾ ਸਿੰਘ ਥੈਂਕ ਯੂ ਸੋ ਮਚ ਫॉर ਯੂਰ ਟਾਈਮ ਅਸੀਂ ਅਗਲੇ ਐਪੀਸੋਡ ਦੇ ਵਿੱਚ ਫਿਰ ਤੁਹਾਨੂੰ ਮੁਲਾਕਾਤ ਕਰਦੇ ਹਾਂ ਫਿਲਹਾਲ ਇਜਾਜ਼ਤ ਦਿਓ ਧੰਨਵਾਦ